ਅਸੀਂ ਤਿੰਨੇ ਭਰਾ ਵਾ ਭਾਜੀ। ਇਹ ਕੌਣ? ਇਹ ਮੇਰਾ ਵੱਡਾ ਭਰਾ ਵਾ। ਅੱਛਾ। ਇਹ ਮਾਸ਼ਾਅੱਲਾ ਮੇਰੇ ਵਾਲਦ ਸਾਹਿਬ ਨੂੰ ਵੀ 2 ਸਾਲ ਵੱਡਾ ਵਾ। ਇਹਨੇ ਤੇ ਮਾਸ਼ਾਅੱਲਾ ਵਾਲਦ ਸਾਹਿਬ ਨੂੰ ਆਪ ਮੰਜਾ ਲੈ ਕੇ ਦਿੱਤਾ ਭਾਜੀ, ਬਾਕੀ ਭਰਾਵਾਂ ਦਾ ਛਿਲਾ ਇੱਥੇ ਕਰਾਇਓ। ਪਰਲਾ? ਪਰਲਾ ਮੇਰਾ ਛੋਟਾ ਭਰਾ ਵਾ। ਉਹ ਮੇਰੇ ਛੋਟੇ ਭਰਾ ਨੂੰ ਨਾ ਮੇਰੇ ਵਾਲਦ ਸਾਹਿਬ ਬਹੁਤ ਪਿਆਰ ਕਰਦੇ। ਅੱਛਾ ਜੀ। ਤੇ ਜਦੋਂ ਜੰਮਿਆ ਦਾਈ ਨੇ ਪੈਸਾ ਹੀ ਕੋਈ ਨਹੀਂ ਲਿਆ। ਉਹ ਕਿਉਂ? ਉਹ ਭੱਜ ਗਈ। ਉਹਨੇ ਕਿਹਾ ਪਤਾ ਨਹੀਂ ਮੇਰੇ ਕੋਲ ਕੇਸ ਖਰਾਬ ਹੋ ਗਿਆ। ਇਹਦੇ ਆਉਣ ਦਾ ਟਾਈਮ ਸੀ, ਬਸ ਮਿਕਸ ਹੋ ਗਈ, ਬਾਹਰ ਆ ਗਈ। ਬਕਵਾਸ ਕਰੀ ਜਾ ਰਿਹਾ ਚਰਸ ਨੂੰ ਕੋਲ ਆਈ। ਆਪਣੀ ਪੜਾਸ ਕੱਢੀ ਆ। ਇਸ ਤੋਂ ਬਾਅਦ ਜਿਹੜਾ ਸਕੂਨ ਉਹਨੂੰ ਹੋਇਆ ਨਾ, ਸਾਡੇ ਬਾਅਦ ਨੀ ਹੋਇਆ। ਇਹਦੇ ਵਾਰੀ ਤਾਂ ਉਹ ਐ ਸੀ ਜਿਵੇਂ ਬੇਫਿਕਰ ਹੋ ਗਈ, ਸਾਰਾ ਗੰਦ ਪਲਾਤ ਉਹ ਸੁੱਟਿਆ। ਹੁਣ ਤੁਸੀਂ ਅੱਜ ਤੋਂ ਬਾਅਦ ਇਹ ਨਹੀਂ ਕਹਿਣਾ ਇਹ ਨਾਲੇ ਪੈਦਾ ਨਹੀਂ ਹੋਇਆ। ਹਾਂਜੀ। ਇਹ ਮੇਰਾ ਅੱਬਾ ਮੇਰੀ ਮਾਂ ਨਾਲ ਮੁਹੱਬਤ ਕਰਦਾ ਸੀ, ਇਹ ਕਿਤੇ ਲਮਕ ਕੇ ਬਾਹਰ ਆ ਗਿਆ। ਦੇਖੋ ਆਪਣੇ ਤਿੰਨਾਂ ਦੇ ਨਸੀਬ ਕੈਸੇ ਆ। ਮਹੱਲੇ 'ਚ ਕੋਈ ਸਾਨੂੰ ਸ਼ੁਗਲ ਲਵ ਨਹੀਂ ਕਹਿੰਦਾ, ਉਹ ਹਲਾਲ ਦੇ ਹੋ। ਮੈਂ ਵੀ ਕਹਿੰਦਾ ਕਾਲਾ ਹੋਇਆ, ਛਾਪਰ ਚੜਾਈ ਰੱਖਦੇ ਸੀ। ਸਾਡਾ ਸੈਂਟਰ ਵਾਲਾ ਤਾਂ ਰੁਲਿਆ ਪਿਆ, ਤੇ ਮੈਨੂੰ ਲੱਗਦਾ ਕਮੇਟੀ 'ਚ ਖੇਲਦਾ ਰਿਹਾ ਫੜ ਕੇ। ਆਹ ਤੇ ਸੈਂਟਰ ਨੂੰ ਠੀਕ ਆ, ਤੂੰ ਕਿਤੇ ਵੱਜਦਾ ਰਿਹਾ। ਪਤਾ ਕੀ ਗੱਲ ਆ ਸਾਡੀਆਂ ਬਚਪਨ? ਇਹ ਮੇਰਾ ਭਰਾ ਬਸ ਤੁਹਾਨੂੰ ਕੀ ਦੱਸਾਂ। ਜਦੋਂ ਪੈਦਾ ਹੋਣ ਵਾਲਾ ਸੀ ਨਾ, ਸਾਡੇ ਘਰ ਸੂਈ ਗੈਸ ਨਹੀਂ ਸੀ ਲੱਗਾ। ਹਾਂ, ਲੱਕੜਾਂ ਬਾਲੀ ਦੀਆਂ ਸੀ। ਬਸ ਫਿਰ ਇੱਕ ਦਿਨ ਨਾ ਅੰਮੀ ਚੁੱਲ੍ਹੇ 'ਤੇ ਰੋਟੀ ਪਕਾਉਣ ਡੇ ਸੀ, ਤਾਂ ਲੱਕੜ ਪੁੱਠੀ ਲੱਗੀ ਆ। ਮੇਰੇ ਹੋਣ ਵਾਲਾ ਸੀ, ਇਹਨੇ ਸਾਰਾ ਧੂੰਆਂ ਅੰਦਰ ਖਿੱਚ ਲਿਆ। ਮੇਰੀ ਪੈਦਾਇਸ਼ ਤੋਂ ਬਾਅਦ ਫਿਰ ਮਾਂ ਸਾਡੀ ਜ਼ਹੀਨ ਹੋ ਗਈ। ਫਿਰ ਜਦੋਂ ਇਹ ਜੰਮਣ ਵਾਲਾ ਸੀ ਨਾ, 2 ਮਹੀਨੇ ਪਹਿਲਾਂ ਹੀ ਮਾਂ ਮੇਰੀ ਅੱਜ ਫਿਰਦੀ ਰਹੀ। ਤਾਂ ਇਹਦਾ ਇੰਜ ਦਾ ਮੂੰਹ ਆ। ਉਹ ਜਿਹੜਾ ਉਹ ਵੱਡਾ ਭਰਾ ਜਦੋਂ ਪੈਦਾ ਹੋਇਆ ਨਾ, ਵਾਲਦ ਸਾਹਿਬ ਨੇ ਅੰਮੀ ਨੂੰ ਬਹੁਤ ਕੁੱਟਿਆ। ਉਹਨੇ ਕਿਹਾ ਹੁਣ ਮਜ਼ਾ ਹੀ ਨਹੀਂ ਆਉਣ ਡੇ, ਸਾਰਾ ਕੋਈ ਖੇ ਖਰਾਬ ਕਰਿਆ ਆਉਣ ਦਾ। ਇੱਕ ਤਾਂ ਬੱਚਾ, ਇਹ ਤਾਂ ਇੱਕ ਤਾਂ ਬੱਚਾ ਕੁਦਰਤੀ ਹੁੰਦਾ ਹੁੰਦਾ ਨਾ, ਇਹ ਜਦੋਂ ਨੱਕੇ ਤੇ ਸੀ ਉਦੋਂ ਵੀ ਜ਼ੋਰ ਲਾ ਕਰਦਾ। ਇਹਨੇ ਕੁਦਰਤਾਂ ਦਾ ਬੇੜਾ ਹੀ ਕਰਾ ਕਰਦਾ। ਤੁਹਾਡੇ ਵਾਰੀ ਤਾਂ ਮਠਿਆਈ ਵੰਡੀ ਹੋਣੀ। ਹਾਂਜੀ। ਇਹਦਾ ਵਾਰੀ ਕੀ ਵੰਡਿਆ ਸੀ? ਇਹਦੇ ਵਾਰੀ ਲਿੱਤ ਦੇ ਲੱਡੂ ਵੰਡੇ ਆ ਬਾਈ ਨੇ। ਲਾਲਾ ਉਦੋਂ ਇਹਦਾ ਮੌਸਮ ਸੀ, ਹੋਰ ਪਿਓ ਸਾਡਾ ਪਾਗਲ ਨਹੀਂ। ਆਹ ਮੇਰਾ ਭਰਾ ਜਦੋਂ ਪੈਦਾ ਹੋਇਆ ਨਾ, ਇਹਨੇ ਪੈਦਾ ਹੁੰਦੇ ਸਾਰੀ ਡਿਗਾਰ ਮਾਰਤਾ। ਫਿਰ ਬਾਈ ਨੇ ਰੌਲਾ ਪਾਇਆ, ਕਹਿੰਦੀ ਮੁੰਡਾ ਰਕਸ਼ੇ ਤੇ ਆਉਣ ਡਿਆ ਵਾ। ਕਿੱਡਾ ਬਗੈਰਤ ਆ ਇਹ, ਵੀ ਜੇ ਕਿੱਥੇ ਝਾਕੀਆਂ ਮਾਰਦਾ ਰਿਹਾ, ਮੈਨੂੰ ਵੀ ਪੈਦਾ ਉਹਨੇ ਵੇਖਿਆ, ਉਹਨੂੰ ਵੀ ਵੇਖਿਆ। ਇਹ ਸਾਡਾ ਵੱਡਾ ਭਰਾ ਵਾ, ਵਾਲਦ ਸਾਹਿਬ ਕੰਮ ਤੇ ਨਾ ਜਾਣ, ਉਹਨਾਂ ਨੂੰ ਕੁੱਟਦਾ ਵੀ ਆ। ਬਹਿਰਾਲ ਜਿਹੜੀ ਅਸੀਂ ਤਿੰਨਾਂ ਨੇ ਪਾਈ ਇੱਥੇ ਵਿਆਹ ਕਰਾਉਣਾ ਵਾ, ਤੇ ਇਹਦੇ ਵਿਆਹ ਤੇ ਇਹਦੀ ਮਹਿੰਦੀ ਇਹਦੇ ਜਵਾਈਆਂ ਨੇ ਲੈ ਕੇ ਆਉਣੀ। ਬਹਿਰਾਲ ਉਹਦੀ ਜਿਹੜੀ ਤੁਹਾਡੀ ਆਉਣ ਲੱਗੀ ਆ ਜੀ।
ਬੱਲੇ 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 ਉਹ ਭਰਾ ਮੇਰਾ ਮੈਨੂੰ ਲੱਗਦਾ ਤਿੰਨਾਂ ਦਾ ਹੀ ਸਰ ਗਏ। ਲਵੀ ਦੋਸਤੋ ਭਾਂਡੇ ਲੈ ਆਓ, ਦੁੱਧ ਵਾਲੀ ਗੱਡੀ ਆ ਗਈ ਆ। ਐਵੇਂ ਨਾ ਭਾਂਡੇ ਮੰਗਾਈ ਜਾ ਸਾਰਾ ਬਾਹਰ ਵਾਲਾ ਵਾ। ਓਏ ਕਾਫਰੋ, ਓਏ ਇਸ ਤਰ੍ਹਾਂ ਦੁੱਧ ਛਿਕਣੀ ਨਹੀਂ ਕਰੀਦੀ। ਸਾਰੀ ਜ਼ਿੰਦਗੀ ਆਪਾਂ ਤਿੰਨਾਂ ਭਰਾਵਾਂ ਨੇ ਘਰ 'ਚ ਇਕੱਠਿਆਂ ਗੁਜ਼ਾਰਨੀ ਆ, ਤੇ ਭਰਜਾਈ ਨੇ ਜਿਹੜੀ ਵੀ ਗੱਲ ਅੱਜ ਪਹਿਲੇ ਦਿਨ ਸੱਜੀ ਸੱਜੀ ਕਰੀ ਕਰੀ, ਕਿਉਂਕਿ ਮੈਂ ਸਾਡੀ ਮੈਂ ਤੂੰ ਮੇਰੀ ਜੋਜਾ ਮਾਜਦਾ। ਓਏ ਜੋਜਾ ਮਾਜਦਾ ਨਹੀਂ, ਸਾਜਦਾ ਮਾਜਦਾ ਹੁੰਦਾ। ਮੈਂ ਤੇਰੇ ਲਫੜਾ ਮਾਰਦਾ ਮੂੰਹ ਤੇ। ਉਹ ਸਾਡੀ ਪਾਦ ਫੈਮਿਲੀ ਆ। ਪੁੱਛ ਲੈ ਯਾਰ, ਪੁੱਛ ਲੈ, ਪੁੱਛ ਲੈ। ਮਸਲਾ ਪਤਾ ਕੀ ਆ, ਉਹ ਥੋੜੀ ਜਿਹੀ ਮੈਨੂੰ ਹਟਾਵਾ, ਮੇਰਾ ਸਲੋਕ ਤੋੜਨ ਡਿਆ ਭਰਜਾਈ ਤੁਹਾਡੀ ਕੀ। ਭਰਾ ਮੇਰੇ ਤੂੰ ਵਿਆਹ ਨਾ ਕਰਾ, ਤੂੰ ਸਫੈਦੀ ਕਰਾ। ਹਾਂਜੀ ਅਸੀਂ ਉੱਥੇ ਚਲੇ ਜਾਂਦੇ ਆ, ਉੱਥੋਂ ਚੱਲ ਜਾਊ। ਉੱਥੇ ਕਿਹੜਾ ਬਾਜੇ ਵਾਲੇ ਮਰ ਗਏ ਆ। ਜਦੋਂ ਤੇਰਾ ਮੇਰਾ ਨਿਕਾਹ ਹੋ ਗਿਆ, 60 ਰੁਪਏ ਆਪਣੇ ਪਿਓ ਕੋ ਫੜੀ, ਪਹਿਲੇ ਮੈਨੂੰ ਧੋਆ ਲਿਆ। ਭਰਾ ਮੇਰੇ ਤੂੰ ਗੱਲਾਂ ਕਰ, ਇਹਨੂੰ ਮੈਂ ਇੱਧਰ ਆੜੇ ਲਾਉਣਾ ਗੱਲਾਂ ਕਰ। ਇੱਧਰ ਉਹ ਕਰ ਲੈ, ਇੱਧਰ ਗੁਆਰੇ ਲੱਗ ਜਾਏ। ਚਲੋ ਬਾਈ।
ਲਿਆ ਦਿੱਤੀ ਉੱਪਰ ਜਾਈ ਨਿਕਲ ਗਈ ਇੱਥੋਂ ਤੇਰੇ ਵਾਲੀ ਮਾਰਕੀਟ ਗਈ ਆ ਆਉਣ ਵਾਲੀ ਆ ਮੇਰੇ ਵਾਲੀ ਹਜੇ ਆਉਣ ਵਾਲੀ ਆ ਹਾਂ ਤੇਰੇ ਵਾਲੀ ਮਾਰਕੀਟ ਆਉਣ ਵਾਲੀ ਆ ਜੇ ਉਹ ਮੇਰੇ ਵਾਲੀ ਸਾਧਾ ਭਰਾਵਾ ਆ ਤਾਂ ਰਿਜੈਕਟ ਹੋ ਗਈ ਹੁਣ ਮੈਂ ਆਪਣਾ ਨਹੀਂ ਜਾਣਾ ਰਿਜੈਕਟ ਨਹੀਂ ਹੋਈ ਅਸੀਂ ਹੋਏ ਰਿਜੈਕਟ ਓਏ ਅਸੀਂ ਵੀ ਤੇ ਕੀ ਓਏ ਡਾਉਣ ਤੁਸੀਂ ਸਾਰਿਆਂ ਨੇ ਇੱਕ ਦੂਜੇ ਨੂੰ ਦੇਣ ਵਾਸਤੇ ਰੱਖੀ